कबूतर तो थोड़े साडे वाले लग रहे हैं, लेकिन स्टैचू साडे वाला बिल्कुल नहीं है। पर स्टैचू नूं वेख के जिहदे उत्ते कबूतर बैठा होया है कावे वर्गी चाह सामने आ गई है। साड़ी दुध वाली होंदी इन्हां दी नहीं होंदी, और यह मिश्री की डली काफ़ी पश्तून इलाके और बाकी इलाके और बाकी मुल्क जिहड़े ने वह भी इस्तेमाल करते हैं पीण वास्ते। और मज़े की गल ये भी चाह नूं चाह ही कहिंदे ने, यानी चाह ही कहिंदे ने। सो ये ट्रडिशनल जिहड़ा इन्हां दा लोकल एक रेस्टोरेंट है जिथे तुसीं आके वाकई एजरी खाना खा सकते हो, क्योंकि फास्ट फूड तुहानूं दुनिया के हर नुक्कर च लभ जांदे ने। इंज दे रेस्टोरेंट लभ के अगर खाधा जाए दैन यू कैड एक्सपीरियंस द रियल टेस्ट ऑफ दैट पर्टिकुलर एरिया और कंट्री। सो इत्थे अज खाधा गया, सो वेखो नैक्सट कित्थे पहुँचने तो की होंगे। मेन रेलवे स्टेशन बाकू का, और ये ट्रेना खलोतियां ने, वो तुहानूं डबल डैकर भी नज़र आ रही है और यह दूजी भी है। सो क्लीन एंड क्लीयर और बढ़िया ही जदीद और हर शह साफ सुथरी। यह पुराना रेलवे स्टेशन इन्हों का जिद पिछे बिल्डिंग जी नवी बन गई है, लेकिन यह उन्होंने प्रिजर्व किया हो नाल खलोता हो। तो यह भी तुम वेख सकते हो कि किस तरह बनिया ने। इतों पुछ पछ के तो मैं रेलवे स्टेशन पहुँचा, तो हूँ इनू वेख रहा वा, क्योंकि जी रिसर्च की भी जिक्र मिलता कि पुराना रेलवे स्टेशन की बिल्डिंग बड़ी प्यारी है। यह जरा पिछे तुम दिसदा पाया जिते बत्तियां बुत्तियां, वो नवा रेलवे स्टेशन है। यह जी है पुरानी बिल्डिंग तुम वेखन च भी लग रही होगी। तो यह जनाब का बार वाला व्यू है, मैं क्या चलो तू इधरों भी विखा दें, तुम वेख सकते हो। जो भी आर्किटेक्चर ने जुड़े ने ज़्यादा कलैरिटी ना समझ सकते हैं। और यह इन्हों का प्लेटफॉर्म है जिते अगे सारिया ट्रेना वगैरह खलोतियां ने, जिहड़ियां कि आज़रबाइजान के वख वख शहरों नूं निकलदियां ने। सो बड़ा ही जदीद किस्म दियां चीज़ां सारिया, वैल मेनटेनड और क्लीन, वड्डे वड्डे प्लेटफॉर्म बिल्कुल साफ सुथरे। और यह ट्रेना हले वड़दियां ही ये बोर्ड तुहानूं नज़र आएगा, और इत्थे थोड़ी हिस्टोरिकल चीज़ां ने, मेहंदी भी लग रही है विच और बाकी सारियां चीज़ां। सो अंदर जाके वेखने के की कुछ है। ये जना फुहारा चलता पाया, थोड़ा जहा मुगलों का फुहारा ही लग रहा। और ये बिल्डिंग हैगी है मेन गेट जिहड़ा किले का, जिथे असी अंदर वड़ांगे हुण सारे रल के, कला या किला जो भी है ये अंदर वड़न लगे हैं। Thank you.
ਇਹ ਐਚਰੀ ਸ਼ਹਿਰ ਦਾ ਪੂਰਾ ਮਾਡਲ ਹੈ ਜੀ, ਜਿਹਦੇ ਵਿੱਚ ਇਹਨਾਂ ਨੇ ਬੱਤੀਆਂ ਬੁੱਤੀਆਂ ਵੀ ਲਾਈਆਂ ਨੇ ਦੱਸਿਆ। ਸੋ ਬਹੁਤ ਪੁਰਾਣਾ ਜਿਹੜਾ ਸ਼ਹਿਰ ਸੀ ਉਹ ਇਹ ਹੀ ਸੀ। ਇਸ ਤੋਂ ਬਾਹਰ ਬਾਹਰ ਫਿਰ ਬਾਕੂ ਸ਼ਹਿਰ ਜਿਹੜਾ ਹੈ ਉਹ ਬਣਿਆ ਔਰ ਫੈਲਦਾ ਚਲਾ ਗਿਆ, ਜਿਵੇਂ ਅੰਦਰੂਨ ਲਾਹੌਰ ਅਤੇ ਬਾਹਰ ਹੁਣ ਸਾਰਾ ਲਾਹੌਰ ਹੈ, ਉਸੇ ਤਰ੍ਹਾਂ ਇਹ ਮੇਨ ਸਿਟੀ ਪੁਰਾਣਾ ਇਹ ਵੇ ਜਿਹਦਾ ਮਾਡਲ ਹੈ। ਉਸ ਤੋਂ ਬਾਅਦ ਬਾਹਰ ਜਿਹੜਾ ਹੈ ਸਾਰਾ ਬਾਕੂ ਫੈਲ ਗਿਆ। ਇਹ ਜਨਾਬ ਸ਼ਾਹੀ ਮਸਜਿਦ ਹੈ ਇੱਥੇ, ਔਰ ਇਹਦਾ ਮੀਨਾਰ ਹੈ ਬੜਾ ਖੂਬਸੂਰਤ ਜਿਹਾ, ਕਿਉਂਕਿ ਸੂਰਜ ਪਿੱਛੇ ਵੀ ਇਸ ਲਈ ਬਹੁਤ ਕਲੈਰਿਟੀ ਨਾਲ ਸ਼ਾਇਦ ਨਜ਼ਰ ਨਾ ਆ ਰਿਹਾ ਹੋਵੇ, ਲੇਕਿਨ ਖੂਬਸੂਰਤੀ ਇਹਦੇ 'ਚ ਵਾਕਈ ਨਜ਼ਰ ਆ ਰਹੀ ਹੈ। ਇਹਦਾ ਡਿਜ਼ਾਇਨ ਤੁਸੀਂ ਇੱਥੋਂ ਵੇਖ ਸਕਦੇ ਹੋ, ਇਹਦੇ ਨਾਲ ਹੀ ਇਹਦੇ ਪਿੱਛੇ ਹੀ ਇੱਥੋਂ ਖਲੋਤਿਆਂ ਹੀ ਤੁਹਾਨੂੰ ਉਹ ਟਾਵਰ ਨਜ਼ਰ ਆ ਰਹੇ ਹੋਣਗੇ, ਬਿਲਡਿੰਗ ਜਿਹੀ। ਇੱਥੋਂ ਦੇ ਦੋ ਨਜ਼ਰ ਆ ਰਹੇ ਨੇ, ਲੇਕਿਨ ਇਹ ਟੋਟਲ ਤਿੰਨ ਨੇ ਔਰ ਅਜ਼ਰਬਾਈਜਾਨ ਦੀ ਪਹਿਚਾਣ ਨੇ। ਜਿਵੇਂ ਅਮਰੀਕਾ 'ਚ ਕਿਸੇ ਜ਼ਮਾਨੇ 'ਚ ਟਵਿਨ ਟਾਵਰਸ ਹੁੰਦੇ ਸਨ, ਇਹਨਾਂ ਦੇ ਸੌਰਟ ਆਫ ਟ੍ਰਾਈ ਟਾਵਰਸ ਨੇ, ਪਰ ਇੰਝ ਲੱਗਦਾ ਕਿ ਫੁੱਲ ਦੀਆਂ ਪੱਤੀਆਂ ਕੋਈ ਖਿੜਦੀਆਂ ਨੇ ਪਈਆਂ ਜਾਂ ਕੁਛ। ਉਹਦੇ ਨਾਲ ਹੀ ਆ ਸੱਜੇ ਪਾਸੇ ਇਹ ਹਮਾਮ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਥੱਲੇ, ਅਤੇ ਹੁਣ ਥੱਲੇ ਜਾ ਕੇ ਵੀ ਵੇਖਦੇ ਹਾਂ ਕੋਈ ਇਹਦਾ ਐਂਗਲ ਵਧੀਆ ਜਿਹਾ ਨਜ਼ਰ ਆਉਂਦਾ। ਸੋ ਉਤਲੇ ਪਾਸਿਓਂ ਤਾਂ ਇਹੀ ਨਜ਼ਰ ਆ ਰਿਹਾ ਜਨਾਬ। ਜਦੋਂ ਕੈਲੀਗ੍ਰਾਫੀ ਹੁੰਦੀ ਹੈ ਤਾਂ ਉਹਦੇ ਵਿੱਚ ਜਾਨਵਰ ਕੋਈ ਜ਼ਿੰਦਾ ਚੀਜ਼ ਨਹੀਂ ਬਣਾਈ ਜਾਂਦੀ, ਲੇਕਿਨ ਇਹਦੇ ਵਿੱਚ ਲਿਖਿਆ ਵੀ ਹੈ ਸੈਗਮੈਂਟ ਆਫ ਸਟੋਨ ਐਂਡ ਆਲ ਦੈਟ ਵਿਦ ਡਿਪਿਕਸ਼ਨ ਆਫ ਬੁੱਲ। ਅਤੇ ਇਹ ਜਨਾਬ ਪੱਥਰ ਹੈ, ਅਤੇ ਇਹ ਵਿੱਚ ਤੁਹਾਨੂੰ ਇਹ ਟੱਗੇ ਦਾ ਮੂੰਹ ਨਜ਼ਰ ਆ ਰਿਹਾ ਹੋਣਾ, ਜਿਵੇਂ ਹੜੱਪਾ ਮੌਜੋਦੜ ਦੇ ਵਿੱਚ ਹੁੰਦਾ। ਇਸੇ ਤਰ੍ਹਾਂ ਇੱਕ ਇਹ ਸਿੱਲ, ਇਹਦੇ ਵਿੱਚ ਤੁਹਾਨੂੰ ਇਹ ਊਂਠ ਬਣਿਆ ਹੋਇਆ ਨਜ਼ਰ ਆ ਰਿਹਾ, ਔਰ ਇਹ ਥੋੜ੍ਹੀ ਕੈਲੀਗ੍ਰਾਫੀ ਹੋਈ ਹੈ। ਇਸੇ ਤਰ੍ਹਾਂ ਇਹ ਸਾਰੇ ਪੱਥਰ ਜਿਹੜੇ ਨੇ ਅੱਗੋਂ ਖੁਦਾਈ ਕਰਕੇ ਜਾਂ ਜਿੰਝ ਵੀ ਰੀਸਟੋਰ ਕਰਕੇ ਇੱਥੇ ਰੱਖੇ ਗਏ ਨੇ, ਜਿਨ੍ਹਾਂ 'ਤੇ ਕੈਲੀਗ੍ਰਾਫੀ ਹੋਈ ਹੈ ਉਸ ਦੌਰ ਦੀ। ਤੁਸੀਂ ਪੜ੍ਹ ਵੀ ਸਕਦੇ ਹੋ ਕੁਝ ਅਰਬਿਕ ਕੁਇਕਲੀ, ਅਤੇ ਇਹ ਤੋੜੋ ਤੋੜ ਇੱਥੇ ਧਰੀਆਂ ਗਈਆਂ ਨੇ ਉਹ ਕੰਧ ਤੱਕ। ਟੋਂਪ ਆਫ ਸੈਯਦ ਯਾਹਿਆ ਬਾਕੂ ਵੀ ਹੈ ਜਨਾਬ, 15th ਸੈਂਚਰੀ ਦਾ, ਔਰ ਇਹਦੇ ਕੁਝ ਰਿਮੇਨ ਜੀ ਬੱਚੇ ਨੇ, ਕਿਉਂਕਿ ਇੱਥੇ ਸ਼ੈਲਿੰਗ ਵਗੈਰਾ ਹੋਈ ਕਿਸੇ ਜ਼ਮਾਨੇ ਦੇ ਵਿੱਚ, ਔਰ ਮਸਜਿਦ ਵੀ ਸੀ ਇੱਥੇ ਨਾਲ, ਅਤੇ ਉਹਦੇ ਵੀ ਕੁਝ ਰਿਮੇਨਸ ਰਹਿ ਗਏ। ਅਤੇ ਇੱਥੇ ਪੜ੍ਹਾਇਆ ਜਾਂਦਾ ਸੀ ਬੱਚਿਆਂ ਨੂੰ ਸਾਇੰਸ ਵਗੈਰਾ ਸਾਰਾ ਕੁਛ। ਆਰਮੇਨੀਆ ਨੇ ਜਦੋਂ ਸ਼ੈਲਿੰਗ ਕੀਤੀ ਹੈ 1918 ਦੇ ਕੋਲ, ਅਤੇ ਉਦੋਂ ਇਹਦੇ ਕਾਫੀ ਚੀਜ਼ਾਂ ਦੀਆਂ ਟੁੱਟ ਭੱਜ ਗਈਆਂ ਜਦੋਂ ਜੈਨੋਸਾਈਡ ਹੋਇਆ ਸੀ ਆਜ਼ਰੀਆਂ ਦਾ ਅਜ਼ਰਬਾਈਜਾਨ ਦੇ ਵਿੱਚ। Allah canınızı sağ eləsin. Tez-tez gəlin Azərbaycan. Azərbaycan gözəldir. Bütün Pakistana, Hindistana hamısına salamlar göndərirəm. Thank you. ਸ਼ਾਹੀ ਹਮਾਮ ਦੇ ਰਿਮੇਨਸ ਨੇ ਜਿਹੜੇ ਕਿ 1939  'ਚ ਜਾ ਕੇ ਲੱਭੇ ਨੇ ਜਦੋਂ ਕਿ ਖੁਦਾਈ ਹੋਈ ਹੈ। ਇੰਝ ਦਾ ਹਮਾਮ ਲਾਹੌਰ ਦੇ ਵਿੱਚ ਵੀ ਹੈ, ਸ਼ਾਹੀ ਹਮਾਮ, ਔਰ ਉਹ ਵੀ ਉਹਦੀ ਕਹਾਣੀ ਵੀ ਤਕਰੀਬਨ ਇੰਝ ਦੀ ਹੈ ਕਿ ਉਹਦੇ ਉੱਤੇ ਕਾਫੀ ਕੁਝ ਬਣ ਗਿਆ ਸੀ ਜਾਂ ਜੋ ਵੀ ਸੀ, ਅਤੇ ਬਾਅਦ ਦੇ ਵਿੱਚ ਉਹਨੂੰ ਵੀ ਕੱਢਿਆ ਗਿਆ ਸੀ ਸ਼ਾਇਦ, ਲੇਕਿਨ ਇਹਦੇ ਬਾਰੇ ਆਹੀ ਦੱਸਿਆ ਜਾਂਦਾ ਉਹਦੇ ਰਿਮੇਨਸ ਨੇ। ਲੇਕਿਨ ਪਿੱਛੇ ਸਾਰਾ ਕੰਧ ਤੋਂ ਪਰਲੇ ਪਾਸੇ ਮਾਡਰਨ ਬਿਲਡਿੰਗਸ ਵਗੈਰਾ ਨੇ, ਉਹਨਾਂ ਦੇ ਵਿੱਚ ਕਿਤੇ ਹਮਾਮ ਤੁਹਾਨੂੰ ਨਜ਼ਰ ਆਏਗਾ।